ਚੋਰਾਂ ਦੇ ਅੰਦਰ ਭਗਵਾਨ ਪ੍ਰਤੀ ਨਾ ਤਾਂ ਕੋਈ ਆਸਥਾ ਹੈ ਤੇ ਨਾ ਹੀ ਕੋਈ ਡਰ। ਇਸ ਵੀਡੀਓ ਨੂੰ ਹੀ ਦੇਖ ਲਓ ਜਿਸ ਵਿੱਚ ਚੋਰ ਦੀ ਸ਼ਰਮਨਾਕ ਕਰਤੂਤ ਕੈਦ ਹੋਈ ਹੈ, ਜਿਸ ਵਿੱਚ ਚੋਰ ਪਹਿਲਾਂ ਤਾਂ ਚੱਪਲਾਂ ਸਣੇ ਹੀ ਮੰਦਰ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਫਿਰ ਪੈਸੇ ਤੇ ਗਹਿਣਿਆਂ ਦੇ ਨਾਲ ਨਾਲ ਮਾਤਾ ਦੇ ਵਸਤਰ ਵੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਇਸ ਸਾਰੀ ਵਾਰਦਾਤ ਕੈਦ ਹੋਈ ਹੈ, ਜਿਸ ਵਿੱਚ ਚੋਰ ਚੱਪਲਾਂ ਪਹਿਨ ਕੇ ਅੰਦਰ ਆਉਂਦਾ ਹੈ, ਮੂੰਹ ਢੱਕਿਆ ਹੋਇਆ ਹੈ ਅਤੇ ਪਹਿਲਾਂ ਤਾਂ ਮੰਦਰ ਦੇ ਮੂਰਤੀ ਦੇ ਅੱਗੇ ਲੱਗੇ ਸ਼ੀਸ਼ੇ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਇਹ ਸ਼ੀਸ਼ਾ ਨਹੀਂ ਟੁੱਟਦਾ ਤਾਂ ਫਿਰ ਉਹ ਆਪਣੇ ਲੱਕ ਦੇ ਵਿੱਚੋਂ ਪੇਚਕਸ ਕੱਢਦਾ ਹੈ ਅਤੇ ਇਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗਦਾ ਹੈ। ਕਾਫੀ ਜ਼ੋਰ ਅਜ਼ਮਾਇਸ਼ ਕਰਨ ਤੋਂ ਬਾਅਦ ਆਖਿਰ ਇਸ ਚੋਰ ਦੇ ਵੱਲੋਂ ਇਸ ਸ਼ੀਸ਼ੇ ਦਾ ਦਰਵਾਜ਼ੇ ਨੂੰ ਖੋਲ੍ਹਿਆ ਜਾਂਦਾ ਹੈ ਤੇ ਫਿਰ ਅੰਦਰ ਪਏ ਮਾਤਾ ਦੇ ਵਸਤਰ ਪਹਿਲਾਂ ਉਤਾਰੇ ਜਾਂਦੇ ਨੇ, ਚੁੰਨੀ ਉਤਾਰ ਕੇ ਹੇਠਾਂ ਰੱਖ ਦਿੰਦਾ ਹੈ, ਹੋਰ ਵੀ ਵਸਤਰ ਉਤਾਰਦਾ ਹੈ ਅਤੇ ਉਹਨਾਂ ਦੇ ਵਿੱਚ ਹੀ ਮਾਤਾ ਦੇ ਗਹਿਣੇ ਤੇ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ ਹੈ। ਕੁਝ ਚੀਜ਼ਾਂ ਆਪਣੀ ਜੇਬ ਦੇ ਵਿੱਚ ਪਾ ਲੈਂਦਾ ਹੈ ਅਤੇ ਫਿਰ ਉਸੇ ਚੁੰਨੀ ਦੇ ਵਿੱਚ ਸਭ ਕੁਝ ਲਪੇਟ ਕੇ ਉੱਥੋਂ ਬਾਹਰ ਨਿਕਲ ਜਾਂਦਾ ਹੈ। ਸੀਸੀਟੀਵੀ ਫੁਟੇਜ ਆਧਾਰ ਤੇ ਹੀ ਪੁਲਿਸ ਇਸ ਚੋਰ ਦੀ ਤਲਾਸ਼ ਵੀ ਕਰ ਰਹੀ ਹੈ। ਤਸਵੀਰਾਂ ਸੰਗਰੂਰ ਦੇ ਦਿੜਬਾ ਤੋਂ ਸਾਹਮਣੇ ਆਈਆਂ, ਜਿੱਥੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਇਹ ਚੋਰ ਦਾਖਲ ਹੁੰਦਾ ਹੈ, ਚੱਪਲਾਂ ਪਹਿਨ ਕੇ ਅੰਦਰ ਜਾਂਦਾ ਹੈ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਤੇ ਫਰਾਰ ਹੋ ਜਾਂਦਾ ਹੈ। ਸ਼ਰਮਨਾਕ ਗੱਲ ਇਹ ਹੈ ਕਿ ਪੈਸੇ ਤੇ ਗਹਿਣਿਆਂ ਦੇ ਨਾਲ ਨਾਲ ਇਹ ਮਾਤਾ ਦੇ ਵਸਤਰ ਵੀ ਚੋਰੀ ਕਰ ਲੈਂਦਾ ਹੈ, ਜਿਸ ਤੋਂ ਬਾਅਦ ਇਹ ਮੰਦਿਰ ਚੋਂ ਬਾਹਰ ਜਾਂਦਾ ਹੋਇਆ ਵੀ ਦਿਖਾਈ ਦਿੰਦਾ ਹੈ। ਇਲਾਕਾ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਅਕਸਰ ਹੀ ਮੰਦਿਰਾਂ ਦੇ ਵਿੱਚ ਚੋਰ ਵੜ ਜਾਂਦੇ ਨੇ, ਜਿਸ ਨੂੰ ਲੈ ਕੇ ਨਾ ਤਾਂ ਪੁਲਿਸ ਕੋਈ ਕਾਰਵਾਈ ਕਰਦੀ ਹੈ ਤੇ ਨਾ ਹੀ ਇਹ ਚੋਰ ਕਦੀ ਹੱਥ ਆਉਂਦੇ ਨੇ। ਉਹਨਾਂ ਨੇ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਚੋਰ ਨੂੰ ਕਾਬੂ ਕੀਤਾ ਜਾਏ ਅਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਇਹ ਕੱਲ ਰਾਤ ਤਕਰੀਬਨ ਜੀ 12 ਤੋਂ ਸਵਾ ਕੁ 12 ਦੇ ਵਿੱਚ ਹੋਇਆ ਜੀ ਚਾਂਸੇ। 12 ਕੁ ਵੱਜ ਕੇ ਕੁਝ ਮਿੰਟਾਂ ਦੇ ਬੰਦਾ ਅੰਦਰ ਆਇਆ ਜੀ, ਅਤੇ ਅੰਦਰ ਆ ਕੇ ਜੀ ਅਸੀਂ 3 ਜਣੇ ਅੰਦਰ ਸੁੱਤੇ ਪਏ ਹਾਂ ਜੀ। ਉਹ ਪਿੱਛੋਂ ਦੀ ਇੱਧਰ ਦੀ ਕੰਧ ਟੱਪ ਕੇ ਆਇਆ ਜੀ ਖੇਲ ਉੱਪਰ ਦੀ, ਔਰ ਮੰਦਰ ਦੇ ਅੰਦਰ ਐਂਟਰ ਕਰਿਆ ਸਣੇ ਚੱਪਲਾਂ ਜੀ। ਸਭ ਤੋਂ ਵੱਡੀ ਗੱਲ ਦਾ ਤਾਂ ਇਹ ਦੁੱਖ ਆ ਵੀ ਸਣੇ ਚੱਪਲਾਂ ਜੀ। ਉਸ ਤੋਂ ਬਾਅਦ ਜੀ ਉਹਨੇ ਲੱਕ 'ਚੋਂ ਪੇਚਕਸ ਕੱਢਿਆ, ਪੇਚਕਸ ਨਾਲ ਲੋਕ ਤੋੜਿਆ ਮੰਦਰ ਦਾ। ਮੰਦਰ ਦੇ ਮਤਲਬ ਕਿ ਮੂਰਤੀ ਦੇ ਜਿੰਨਾ ਵੀ ਸਮਾਨ ਸੀ ਗਲੇ 'ਚ, ਚਾਂਦੀ ਦੀ ਚੇਨ ਵਗੈਰਾ ਜਾਂ ਛਾਤਰ ਵਗੈਰਾ ਕੁਛ ਵੀ ਸੀਗਾ ਜੀ, ਪੈਸੇ ਸੀਗੇ, ਨੋਟਾਂ ਦੇ ਹਾਰ ਸੀ, ਉਹ ਮਤਲਬ ਕਿ ਸਟੀਚਿੰਗ ਕੀਤੇ ਹੋਏ ਹੁੰਦੇ ਨੇ ਚੁੰਨੀਆਂ ਨਾਲ, ਕੁੜੀਆਂ ਸਨਾਨ ਕਰਾਉਂਦੀਆਂ ਨੇ ਉਰੇ ਜੀ, ਉਹ ਕੁੜੀਆਂ ਸਟੀਚਿੰਗ ਕਰਦੀਆਂ ਨੇ ਜਦੋਂ ਮਤਲਬ ਕਿ ਵੀ ਸ਼ਿੰਗਾਰ ਵਗੈਰਾ ਕਰਦੀਆਂ ਨੇ ਮਾਤਾ ਦਾ। ਉਹ ਤੋਂ ਖਿੱਚਿਆ ਤਾਂ ਗਿਆ ਨਹੀਂ ਜੀ, ਅਤੇ ਜਦੋਂ ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ ਸਾਰਾ ਸਮਾਨ ਮਾਤਾ ਦੀ, ਫੁਲਕਾਰੀ ਵਗੈਰਾ, ਬਲਾਊਜ਼ ਵਗੈਰਾ ਜਿਹੜਾ ਵੀ ਹੁੰਦਾ ਗਾ ਮਾਤਾ ਦਾ, ਮਤਲਬ ਕਿ ਬੇਅਦਬੀ ਵਾਲਾ ਕੰਮ ਕੀਤਾ ਜੀ। ਇਹ ਗੱਲ ਦਾ ਗੁੱਸਾ ਜੀ। ਉਸ ਤੋਂ ਬਾਅਦ ਬਾਕੀ ਪੈਸੇ ਪੂਹਣ ਦਾ ਵੀ ਨੁਕਸਾਨ ਹੈ ਜੀ, ਕੁਝ ਕੁ ਥੱਲੇ ਸੀ, ਕੁਝ ਕੁ ਉੱਪਰ। ਕੁਛ ਤਾਂ ਚਾਂਦੀ ਦੇ ਹਾਰ ਹੁੰਦੇ ਨੇ ਜੀ, ਮਤਲਬ ਕਿ ਬਰੀਕ ਬਰੀਕ ਚੇਨਾਂ ਜੀਆਂ ਜਿਨ੍ਹਾਂ ਦੀ ਕੋਈ ਸੁੱਖ ਵਗੈਰਾ ਹੁੰਦੀ ਹੈ ਜੀ, ਉਹ ਹੋਣਗੇ 10-12 ਜੀ, 5-7, 5-4 ਉਹ ਹੋਣਗੇ ਜੀ ਆਪਣੇ ਜਿਹੜੇ ਮਾਤਾ ਦੇ ਛਤਰ ਵਗੈਰਾ ਹੁੰਦੇ ਨੇ ਜੀ। 5-6 ਜੋੜੇ ਝਾਂਜਰਾਂ ਦੇ ਸੀ, ਉਹ ਝਾਂਜਰਾਂ ਦੇ ਜੋੜੇ ਮਾਤਾ ਦੇ ਨਾ ਮਤਲਬ ਕਿ ਜਿਹੜਾ ਵੀ ਲਹਿੰਗਾ ਵਗੈਰਾ ਹੁੰਦਾ ਜੀ, ਅਸੀਂ ਉਹਨੂੰ ਸਾਈਡ 'ਤੇ ਕਰਕੇ ਜੀ ਨੀਚੇ ਧਰ ਦਾਣੇ ਹੁੰਦੇ ਆ ਜੀ ਮੂਰਤੀ ਦੇ ਸੀ ਜੀ, ਵੀ ਜਿੰਨੀਆਂ ਵੀ ਉਹ ਵਿੱਚੇ ਪਈਆਂ ਸੀ ਜੀ। ਉਸ 3500-3600 ਰੁਪਏ ਦੇ ਨੋਟਾਂ ਦੇ ਹਾਰ ਹੋਣਗੇ ਜੀ, ਕੁਝ ਕੁ ਥੱਲੇ ਜਿਹੜੇ ਪੈਸੇ ਸੀਗੇ 10-12, ਮਤਲਬ ਕਿ ਕਹਿਣ ਦਾ ਮੈਂ 1000-1200 ਰੁਪਇਆ ਹੋਣਾ ਜੀ। ਹਾਂਜੀ, ਕੰਪਲੇਂਟ ਹੋ ਗਈ ਜੀ, ਬਾਕੀ ਮੁਲਾਜ਼ਮ ਵਗੈਰਾ ਆ ਰਹੇ ਨੇ ਜੀ, DSP ਘਰਾਟ, SHO ਦਿੜਬਾ ਜੀ, ਸ਼ਾਜਲੀ SHO, ਬਾਕੀ ਹੋਰ ਮੁਲਾਜ਼ਮ ਨੇ ਜੀ, ਬਾਕੀ ਪੱਤਰਕਾਰ ਵੀਰ ਕਾਫੀ ਆਏ ਹੋਏ ਨੇ ਜੀ। ਦਿੜਬਾ ਵਾਸੀਆਂ ਨੂੰ ਸਾਡੇ ਵਿੱਚ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ। ਇੱਕ ਇਹਨੂੰ ਚੋਰੀ ਨਾ ਕਹੀਏ ਵੀ ਇਹ ਚੋਰੀ ਹੈ, ਇੱਕ ਮਾਤਾ ਦੀ ਬੇਅਦਬੀ ਕੀਤੀ ਹੈ, ਇੱਕ ਚੱਪਲਾਂ ਲੈ ਕੇ ਇੱਕ ਧਰਮ ਸਥਾਨ ਦੇ ਅੰਦਰ ਵਿੱਚ ਘੁਸ ਜਾਣਾ,
ਉਹਦੀ ਮਾਤਾ ਜੀ ਦੀ ਚੁੰਨੀ ਲਾ ਲੈਣੀ। ਜੇ ਸਾਡੀ ਮਾਤਾ ਦੀ ਘਰੇ ਕੋਈ ਚੁੰਨੀ ਲਾ ਦੇਣਾ, ਅਸੀਂ ਉਸ ਬੰਦੇ ਦਾ ਮੈਨੂੰ ਲੱਗਦਾ ਵੀ ਕਤਲ ਕਰ ਦਈਏ ਸਾਡੀ ਮਾਤਾ ਦੀ। ਇਹ ਤਾਂ ਸਾਡੇ ਸਾਰੇ ਸੰਸਾਰ ਦੀ ਮਾਤਾ ਹੈ, ਸਾਡੀ ਮਾਤਾ ਦੀ ਅੱਜ ਬੇਅਦਬੀ ਹੋਈ ਹੈ। ਇਹ ਚੋਰੀ ਦਾ ਰੂਪ ਨਹੀਂ ਕਹਿ ਸਕਦੇ ਅਸੀਂ, ਇਹਨੂੰ ਅਸੀਂ ਬੇਅਦਬੀ ਦਾ ਰੂਪ ਕਹਿ ਸਕਦੇ ਹਾਂ। ਦਿੜਬੇ ਦੇ ਵਿੱਚ ਅੱਜ ਬਹੁਤ ਵੱਡਾ ਇਸ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ। ਜਿਹੜੀ ਇਹਨਾਂ ਦੇ ਰਿੰਕੂ ਬਾਬਾ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹ ਵੀ ਇੱਕ ਬਹੁਤ ਵੱਡਾ ਰੋਸ ਪਾ ਰਹੇ ਨੇ। ਸੋ ਇਸ 'ਤੇ ਪੂਰਾ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਪੂਰੀ ਇਹ ਚੀਜ਼ ਦੀ ਚੇਤਾਵਨੀ ਦਿੰਦਾ ਵੀ ਇਸ ਬੰਦਿਆਂ ਦੇ, ਗੰਦੇ ਬੰਦਿਆਂ 'ਤੇ ਨੱਥ ਪਾਈ ਜਾਵੇ। ਅਦਰਵਾਈਜ਼ ਨਹੀਂ ਨੱਥ ਪਾਈ ਗਈ ਤਾਂ ਪਬਲਿਕ ਇਤਵਾਰ ਨਹੀਂ ਕੀ ਕਰਦੀ। ਹਾਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ, ਆਪਦੇ ਘਰ ਦੀ ਵੀ ਅਸੀਂ ਰਾਖੀ ਕਰਦੇ ਹਾਂ, ਕਿ ਅਸੀਂ ਸਾਡੇ ਮੰਦਰਾਂ ਦੀ ਰਾਖੀ ਨਹੀਂ ਕਰ ਸਕਦੇ, ਕਿ ਸਾਡੇ ਧਰਮ ਸਥਾਨਾਂ ਦੀ ਅਸੀਂ ਰਾਖੀ ਨਹੀਂ ਕਰ ਸਕਦੇ, ਕਿਉਂਕਿ ਸਾਡੇ ਅਸੀਂ ਆਪਦੇ ਘਰ ਦੀ ਵੀ ਰਾਖੀ ਕਰ ਸਕਦੇ ਹਾਂ। ਮੰਦਰ ਦਾ ਸਾਡਾ ਘਰ ਤੋਂ ਪਹਿਲਾਂ ਸਾਡਾ ਧਰਮ ਸਥਾਨ ਤੇ ਸਾਡਾ ਮੰਦਰ ਹੈ ਜਿੱਥੇ ਕਿ ਅਸੀਂ ਸਿਕਸ਼ਾ ਲੈਣੀ ਹੈ, ਅਸੀਂ ਉਹਦੀ ਰਾਖੀ ਨਹੀਂ ਕਰ ਸਕਦੇ, ਉਹ ਕਾਹਦੀ ਰਾਖੀ ਰੱਖਣੀ। ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਂ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ, ਵੀ ਜਿੰਨੇ ਵੀ ਉੱਥੇ ਮੰਦਰਾਂ 'ਚ ਕੋਈ ਵੀ ਰਹਿੰਦਾ ਵੀਰ ਬਣ ਕੇ, ਉਹਨਾਂ ਦੀ ਪੂਰੀ ਰਾਖੀ ਕੀਤੀ ਜਾਵੇ। ਜੀ, ਮੌਕੇ ਤੇ ਪਹੁੰਚ ਕੇ ਵੱਖ ਵੱਖ ਟੀਮਾਂ ਬਣਾ ਕੇ, ਜੀ ਅਲੱਗ ਅਲੱਗ ਥਾਣਿਆਂ ਦੀਆਂ ਸੀਆਈ ਦੀ ਟੀਮਾਂ ਬਣਾ ਕੇ ਜੀ ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਹੋਰ ਸੋਰਸਿਸ ਦੇ ਰਾਹੀਂ ਜਿਹੜੀ ਇਹ ਘਟਨਾ ਹੋਈ ਹੈ ਇਹਨੂੰ ਟਰੇਸ ਕਰ ਰਹੇ ਹਾਂ। ਹਾਂ ਸਰ, ਸੀਸੀਟੀਵੀ ਰਾਹੀਂ ਪਤਾ ਲੱਗਿਆ ਜੀ ਕਿੰਨੇ ਬੰਦੇ ਸੀਗੇ ਜੀ? ਫਿਲਹਾਲ ਜੀ ਸੀਸੀਟੀਵੀ ਰਾਹੀਂ ਇੱਕ ਬੰਦੇ ਦੀ ਦਾ ਪਤਾ ਲੱਗ ਰਿਹਾ ਜੀ। ਉਸ ਤੋਂ ਇਲਾਵਾ ਜੇ ਹੋਰ ਕਿਸੇ ਦਾ ਵੀ ਰੋਲ ਆਉਂਦਾ ਉਹਦੇ ਖਿਲਾਫ਼ ਵੀ ਕਾਰਵਾਈ ਕੀਤੀ ਜਾਊਗੀ ਜੀ। ਮੰਦਰ ਕਮੇਟੀ ਵੱਲੋਂ ਕੰਪਲੇਂਟ ਕੀਤੀ ਗਈ ਹੈ? ਨਹੀਂ ਜੀ, ਇਹ ਕੰਪਲੇਂਟ ਸਾਨੂੰ ਐਕਚੁਅਲੀ ਇੰਸੀਡੈਂਟ ਹੈਗਾ ਜੀ ਅਰਲੀ ਮਾਰਨਿੰਗ ਦਾ 4 ਵਜੇ ਦਾ, ਬਟ ਸਾਡੇ ਧਿਆਨ ਦੇ ਵਿੱਚ ਇਹਨਾਂ ਨੇ 9:30-10 ਵਜੇ ਦੇ ਕਰੀਬ ਲੈ ਕੇ ਆਏ ਸੀ ਅਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ। ਅਤੇ ਕੰਪਲੇਂਟ ਜਦ ਹੀ ਸਾਡੇ ਕੋਲ ਆਊਗੀ ਉਸ 'ਤੇ ਅਸੀਂ ਮੁਕੱਦਮਾ ਰਜਿਸਟਰ ਕਰਕੇ ਇਹਨੂੰ ਟਰੇਸ ਕਰਾਂਗੇ। ਸਰ, ਜਲਦ ਕੀਤਾ ਜਾਊਗਾ? ਬਿਲਕੁਲ ਜੀ, ਸਾਡੀਆਂ ਟੀਮਸ ਅਲੱਗ ਵੱਖ ਵੱਖ ਟੀਮਾਂ ਜਿਵੇਂ ਮੈਂ ਦੱਸਿਆ ਲੱਗੀਆਂ ਹੋਈਆਂ ਨੇ ਅਤੇ ਇਹਨੂੰ ਜਲਦ ਤੋਂ ਜਲਦ ਅਸੀਂ ਟਰੇਸ ਕਰਾਂਗੇ ਜੀ।